कदे नहीं समझना हैगा आने वाली। मैं तो वैसे हुण भी कहंदे ने लै धी ते पुत, धी जदों कहंदे पैदा हुई है तां रोंदे ने। मैं ये चीज़ नूं बहुत गलत समझदी हाँ। देखो धीआं दा सत्कार करो, पुत्रां वांगू प्यार करो इन्हां नूं। ਸਾਰੇ ਵਧੀਆ ਨੇ। ਸ਼ੈਂਪੂ ਤਾਂ ਜਸਟ ਸਫਾਈ ਲਈ ਆ ਬਾਲਾਂ ਦੀ, ਅਤੇ ਮੈਂ ਤਾਂ ਹੈਡ ਐਂਡ ਸ਼ੋਲਡਰ ਅਤੇ ਪੈਂਟੀਨ ਯੂਜ ਕਰਦੀ ਹਾਂ। ਬਾਕੀ ਘੱਟ ਤੋਂ ਘੱਟ ਲਾਓ ਸ਼ੈਂਪੂ। ਜ਼ਿਆਦਾ ਮੈਂ ਫਰੂਟਸ ਹੋ ਗਏ ਬਸ, ਬੋਇਲਡ ਐੱਗ, ਕਿਉਂਕਿ ਜਿਹੜੇ ਵਾਲ ਨੇ ਆਪਣੇ 91% ਪ੍ਰੋਟੀਨ ਦੇ ਬਣੇ ਹੁੰਦੇ ਨੇ। तेल की रेसिपी असी कड़ी पत्ता, निम के पत्ते, मेथी दाणा, कलौंजी, ये सब चीज़ा ऐड करते हैं नारियल तेल के विच, तो उन्हें स्टीम पर बनाने कहन का भाव डबल बॉयल करते हैं। थोड़ा कुदरत नाल जुड़ो, अपना ध्यान यही है भी कुदरत नाल रहांगे तो सब कुछ आ। मेरे तो बहुत योगदान है, मैं बहुत थैंक्स करती हूँ अपने स्कूल का। ननकाणा साहब रामपुर पिंड ये मेरा स्कूल आ, ते साडे टूरनामेंट हुंदा सी रामपुर पिंड दे विच, ते साडे स्कूल दे टीचर्स लैके जांदे सी सानू कंपीटीशन दे विच, ते होर भी बच्चे जांदे सीगे, ते उत्थों मैं फर्स्ट प्राइज जितया हर साल। अच्छा, हर साल जितदे हो? हाँ जी हाँ जी, पहला कमेंट दे विच मेरे वीर बहुत परेशान हो गए सीगे, बहुत ज़्यादा कदे 5 फुट की कुड़ी 6 फुट के वाल किदा हो गए। आप मेजर कर चुके हैं जी, तो वह देख सकते ने मेरे वीर, ध्यान नाल देखण, मेरी रिक्वेस्ट है उन्होंने, फिर पहला सोचण ते फिर समझ के फिर कोई गल करन। सत श्री अकाल दोस्तों, मैं तुहाडी हिमनप्रीत कौर खन्ना, ते तुसी देख रहे हो खबरी डाकिया। साडा मकसद हुंदा है नवीं नवीं वीडियोज़ लैके थोड़े कोल हाजिर होण दा, ते अलग अलग टैलेंट या अलग अलग चीज़ां जिहड़ियां लोकां ने सांभियां होईयां ने उह लैके आउण दा। गल करिए कुड़ियां दी, कुड़ियां दे बालां नूं एक बड़ा हार शिंगार दा मन्निया जांदा वी कुड़ियां दी बालां नाल टौर हुंदी है, सरदारी जिहड़ी कुड़ियां दी हुंदी है उह कैम बालां नाल हुंदी है। अज कल देखिए बहुत इशू आते हैं हेयर फॉल के, लोग नैट पर बहुत कुछ सर्च करते हैं भी हेयर फॉल को किदा रोकना, बाल लंबे किदा करने, कुछ कैमिकल दे नाल नाल बाल जिहड़े ने डैमेज हो जा रहे हैं। अज साडे नाल सिमरन ने मौजूद, असी पहुंचे हाँ साने वाल, तो गलबात करते उन्होंने तो जानते उन्होंने लंबे बालों का राज। सत श्री अकाल। सत श्री अकाल मैम, की हाल है सिमरन? बहुत वधिया मैम। पहले तो मैं पूछूंगी थोड़ी नॉर्मल हाइट कितनी है? मैम मेरी हाइट 5 फुट 1 इंच। हाँ हाँ जी। हेयर लेंथ 6 फीट। 6 फीट मेन कारण की मानते हो भी एडे लंबे बालों का? अजकल देखिए किसी दिन लंबे बाल नहीं, छोटे छोटे बाल ने सब दे। केयर करो वध तो वध डाइट दा, एक्सरसाइज, सब कुछ मायने रखदा। अच्छा, एक ना आप साइंस पढ़ते होंगे सी जेनेटिकली ये गल्लां होंदियां ने भी जीन्स दे विच, या अगे मम्मा पापा दे बाल लंबे ने तां बच्चे दे अगे बाल लंबे होने, थोड़े जेनेटिकली है या कल्ले तुसी हो? हाँ जी, थोड़े जे जेनेटिकली भी ने, क्योंकि मेरे जिहड़े नानी सीगे उन्हां दे भी बाल काफ़ी लंबे सी, ते इधरों जिहड़े मेरे डैडी दे नानी सी ओह भी उन्हां दे भी बाल लंबे सी, ते दोनों दे मेन कारण की है बालों का? तुसीं दस्सिया केयर है की, खाण पीण दे विच की लैंदे हो? डाइट च ड्राई फ्रूट्स, सीजनल फ्रूट्स, जिहड़ा प्रोसैसड फूड आ उह तों परहेज करो, ते हाँ जी वैजीटेबल्स, दालां, सब्जियां सारियां खाओ वधिया। एक ना ये बहुत किया जाता है भी शैम्प, आप देखते हैं एड्स बहुत आदि ने टीवी ते बाल लंबे करने ने, डेंड्रफ तो छुटकारा पाना है, आ शैम्पू यूज़ करो, तुसी केड़ा शैम्पू यूज़ करते हो? मैम शैम्पू सारे वधिया ने। शैम्पू तो जस्ट सफाई लई आ बालों की, तो मैं तो हैड एंड शोल्डर तो पेंटीन यूज़ करती हाँ। बाकी घट तो घट लाओ शैम्पू। शैम्पू घट हाँ जी। ज़्यादा की लेंगे खाने पीने? ज़्यादा मैं फ्रूट्स हो गए बस, बॉयल्ड एग, क्योंकि जेडे वाल ने अपने 91% प्रोटीन दे बने हुंदे ने, ते हाँ जी प्रोटीन टेक हाई रखदे हो, पनीर वगैरह? हाँ जी हाँ जी हाँ। तुसी दस्सो थोड़ी हाइट नालों लंबे ने जेडे थोड़े बाल ने, बाहर जाने हो किदा मैनेज करदे हो, भारी नहीं लगदे बाल? हाँ जी है तो भारी, बट हुण आदत पै गई आ, दो गुत्तां करके रखदी हाँ मैं फोल्ड करके, बाकी हैड कवर करके,
ਤੇਜ਼ ਧੁੱਪ ਤੋਂ ਅਤੇ ਡਸਟ ਤੋਂ ਬਚਾਉਣ ਲਈ। ਤੇਜ਼ ਧੁੱਪ ਦਾ ਕੋਈ ਕਾਰਨ ਹੁੰਦਾ ਵੀ ਤੇਜ਼ ਧੁੱਪ ਬਾਲਣ 'ਤੇ ਨਹੀਂ ਪੈਣ ਦੇਣੀ? ਹਾਂਜੀ, ਖਰਾਬ ਕਰਦੀ ਆ, ਬਟ ਜਿਹੜੀ ਸਵੇਰ ਦੀ ਸਨਲਾਈਟ ਆ ਅਤੇ ਜਦੋਂ ਸੂਰਜ ਢਲਦਾ ਵਾ ਉਹ ਸਨਲਾਈਟ ਤਾਂ ਬਹੁਤ ਵਧੀਆ ਵਾ, ਜਿਹੜੀ ਤਿੱਖੀ ਧੁੱਪ ਦੁਪਹਿਰ ਦੀ ਆ ਉਹ ਖਰਾਬ ਕਰਦੀ ਆ। ਹਾਂਜੀ, ਗੱਲ ਕੀਤੀ ਸੀ ਆਪਾਂ ਨੇ ਸ਼ੈਂਪੂਜ਼ ਦੀ, ਹੈ ਨਾ, ਨਾਲ ਨਾਲ ਆਪਾਂ ਜੇ ਸਪਲੀਮੈਂਟਰੀ ਲਈਏ ਤਾਂ ਓਇਲ ਦੀ ਗੱਲ ਆ ਜਾਂਦੀ ਹੈ ਵੀ ਓਇਲ ਬਹੁਤ ਹੈਲਪ ਕਰਦੇ ਨੇ ਨਰਿਸ਼ਮੈਂਟ ਦੇਣ ਲਈ ਰਾਤੋ ਰਾਤ, ਵੀ ਮਤਲਬ ਤੇਲ ਲਾ ਕੇ ਰੱਖੋ 24 ਘੰਟੇ ਬਾਲ ਤਾਂ ਵੱਧਦੇ ਨੇ, ਇਹ ਕਾਰਨ ਹੈਗਾ ਤੇਲ ਲਾ ਕੇ ਰੱਖਣ ਦਾ? ਹਾਂਜੀ, ਆਪਾਂ ਘਾਣੀ ਵਾਲਾ ਤੇਲ ਲਾ ਸਕਦੇ ਹਾਂ ਜਿਹੜਾ ਸਰ੍ਹੋਂ ਦਾ ਹੁੰਦਾ ਅਸਲੀ ਕਢਾਇਆ ਹੋਇਆ, ਨਾਰੀਅਲ ਤੇਲ ਲਾ ਸਕਦੇ ਹਾਂ ਜਿਹੜਾ ਅਸੀਂ ਤੇਲ ਲਾਉਂਦੇ ਹਾਂ ਅਸੀਂ ਘਰ ਬਣਾਉਂਦੇ ਹਾਂ। ਤੁਹਾਡੇ ਤੇਲ ਦੀ ਰੈਸਿਪੀ ਕੀ ਹੈ? ਸਾਡੇ ਤੇਲ ਦੀ ਰੈਸਿਪੀ, ਅਸੀਂ ਕੜੀ ਪੱਤਾ, ਨਿੰਮ ਦੇ ਪੱਤੇ, ਮੇਥੀ ਦਾਣਾ, ਕਲੌਂਜੀ ਇਹ ਸਭ ਚੀਜ਼ਾਂ ਐਡ ਕਰਦੇ ਹਾਂ ਨਾਰੀਅਲ ਤੇਲ ਦੇ ਵਿੱਚ ਅਤੇ ਉਹਨੂੰ ਸਟੀਮ 'ਤੇ ਬਣਾਉਂਦੇ ਹਾਂ, ਕਹਿਣ ਦਾ ਭਾਵ ਡਬਲ ਬੋਇਲ ਕਰਦੇ ਹਾਂ, ਬਸ ਇਹੀ ਰੈਸਿਪੀ। ਕਿੰਨੇ ਟਾਈਮ ਦਾ ਪ੍ਰੋਸੈਸ ਰਹਿੰਦਾ ਇਹ? ਜੇ ਆਪਾਂ 1 ਕਿਲੋ ਤੇਲ ਬਣਾਉਣਾ ਤਾਂ 2-2.5 ਘੰਟੇ ਲੋ ਫਲੇਮ 'ਤੇ ਬਿਲਕੁਲ। ਹਾਂਜੀ, ਮੇਨ ਹੱਥ ਕਿਹਦਾ ਲੰਬੇ ਵਾਲ ਉਹ ਕਰਨ ਦਾ? ਇਹ ਮੇਰੇ ਮੰਮਾ ਦਾ, ਸਭ ਕੁਛ ਮੰਮਾ ਹੀ ਕਰਦੇ ਨੇ, ਮੇਰੀ ਡਾਇਟ ਦਾ ਧਿਆਨ ਸਵੇਰ ਤੋਂ ਲੈ ਕੇ ਸ਼ਾਮ ਤੱਕ, ਮੈਂ ਕੀ ਖਾਣਾ ਕੀ ਪੀਣਾ। ਸਤਿ ਸ਼੍ਰੀ ਅਕਾਲ ਮੈਮ, ਖਬਰੀ ਡਾਕੀਆ 'ਤੇ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਮੈਡਮ ਜੀ। ਸਾਰਾ ਕ੍ਰੈਡਿਟ ਬੇਟੀ ਨੇ ਤੁਹਾਨੂੰ ਦਿੱਤਾ ਵੀ ਲੰਬੇ ਵਾਲਾਂ ਦਾ, ਸਾਰਾ ਕ੍ਰੈਡਿਟ ਮੇਰੀ ਮਦਰ ਨੂੰ ਜਾਂਦਾ। ਹਾਂਜੀ, ਪਹਿਲਾਂ ਤਾਂ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਜੀ, ਸਾਡੇ ਮੈਡਮ ਪਹੁੰਚੇ ਨੇ ਜੀ ਟਾਈਮ ਕੱਢ ਕੇ, ਸਰ ਦਾ ਅਤੇ ਮੈਡਮ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਲੰਬੇ ਵਾਲ ਤੁਹਾਨੂੰ ਸ਼ੌਂਕ ਸੀਗਾ ਕਿ ਬੇਟੀ ਨੂੰ ਸ਼ੌਂਕ ਸੀਗਾ? ਜੀ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ, 16 ਸਾਲ ਹੋ ਗਏ ਹਾਂਜੀ ਵਾਲਾਂ ਨੂੰ। ਹਾਂਜੀ ਹਾਂਜੀ, ਇਹਨਾਂ ਨੇ ਦੱਸਿਆ ਵੀ ਤੇਲ ਵੀ ਮੇਰੇ ਮਦਰ ਬਣਾਉਂਦੇ ਨੇ, ਤੇਲ ਦਾ ਕਾਰਨ ਹੈ ਮੇਨ ਵਾਲ ਲੰਬੇ ਕਰਨ 'ਚ? ਹਾਂਜੀ ਹਾਂਜੀ, ਤੇਲ ਤਾਂ ਬਹੁਤ, ਤੇਲ ਦਾ ਵੀ ਹੈ ਵੈਸੇ, ਰੱਬ ਦਾ ਵੀ ਬਹੁਤ ਵੱਡਾ ਹੱਥ ਹੈ। ਪਹਿਲਾਂ ਤਾਂ ਮੈਂ ਰੱਬ ਦਾ ਸ਼ੁਕਰੀਆ ਅਦਾ ਕਰੂੰਗੀ ਜੀ, ਉਸ ਤੋਂ ਬਾਅਦ ਫਿਰ ਮੈਨੂੰ ਮਿਹਨਤ ਇੰਨੀ ਇਹਦੇ ਵਾਲਾਂ ਲਈ, ਟਾਈਮ ਦਿੱਤਾ ਸਾਂਭਣ ਲਈ ਜੀ, ਜਿਹੜਾ ਟਾਈਮ ਆ ਸਮਾਂ ਇਹਦੇ ਵਾਲਾਂ ਲਈ, ਮੈਂ ਵਾਲਾਂ ਲਈ 3-4 ਘੰਟੇ ਕੱਢਦੀ ਹਾਂ ਜੀ। 4 ਘੰਟਿਆਂ ਦੇ ਵਿੱਚ ਕੀ ਕਰਦੇ ਹੋ? ਹਫ਼ਤੇ 'ਚ 2 ਵਾਰ ਵਾਲਾਂ ਨੂੰ ਮਸਾਜ ਕਰਨੀ, ਪੈਕ ਕਰਕੇ ਰੱਖਣੇ ਅਤੇ ਮਤਲਬ ਕਿ ਵੀ ਢੱਕ ਕੇ ਰੱਖਣੇ, ਸਟੀਮ ਦੇਣੀ ਅਤੇ ਬਸ ਉਸ ਤੋਂ ਬਾਅਦ ਵਾਸ਼ ਕਰਨੇ ਜਦੋਂ ਧੋਣੇ ਆ, ਹੈ ਨਾ, ਉਹ ਸੁਕਾਉਣੇ ਫਿਰ ਬਸ ਮੈਡਮ। ਸੁਕਾਉਣੇ ਕਾਹਦੇ ਨਾਲੋਂ, ਡਰਾਇਰ ਨਾਲ ਕਿ? ਨਹੀਂ ਨਹੀਂ, ਵੈਸੇ ਆਪਾਂ ਧੁੱਪੇ ਸੁਕਾਓ ਬਸ, ਕੋਈ ਡਰਾਇਰ ਵਗੈਰਾ। ਤੁਹਾਡੇ ਜ਼ਮਾਨੇ ਦੀ ਗੱਲ ਕਰੀਏ ਤਾਂ ਸ਼ੋਕਰਾ ਸਾਬਣ ਜਾਂ ਕੇਸ਼ ਨਿਖਾਰ ਸਾਬਣ ਹੁੰਦਾ ਸੀਗਾ, ਉਹਨਾਂ ਨਾਲ ਸਿਰ ਧੋਂਦੀਆਂ ਸੀ ਬੀਬੀਆਂ, ਅੱਜ ਬਹੁਤ ਸ਼ੈਂਪੂ ਆ ਗਏ ਨੇ। ਹਾਂਜੀ ਹਾਂਜੀ ਹਾਂ, ਬਸ ਥੋੜ੍ਹਾ ਕੁਦਰਤ ਨਾਲ ਜੁੜੋ, ਆਪਣਾ ਧਿਆਨ ਇਹੀ ਆ ਵੀ ਕੁਦਰਤ ਨਾਲ ਰਵਾਂਗੇ ਅਤੇ ਸਭ ਕੁਛ ਆ। ਹਾਂਜੀ, ਵਾਲ ਧੋਣ ਨੂੰ ਕੌਣ ਹੈਲਪ ਕਰਦਾ? ਮੰਮਾ ਹੀ ਧੋਂਦੇ ਨੇ ਜੀ, ਵਾਹੁੰਦੇ ਵੀ ਮੰਮਾ ਹੀ। ਕਿੰਨਾ ਟਾਈਮ ਲੱਗਦਾ ਧੋਣ ਨੂੰ? ਧੋਣ ਨੂੰ 15 ਕੁ ਮਿੰਟ ਲੱਗ ਜਾਂਦੇ ਆ। ਹਾਂਜੀ, ਅਤੇ ਜੇ ਆਪਾਂ ਡੇਲੀ ਰੂਟੀਨ ਦੀ ਗੱਲ ਕਰੀਏ, ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਸੌਂਦੇ ਹੋ, ਕੀ ਰੂਟੀਨ ਹੈ? ਮੈਂ 5 ਤੋਂ 5:30 ਦੇ ਵਿੱਚ ਉੱਠਦੀ ਹਾਂ, ਫਿਰ ਵਾਰਮ ਵਾਟਰ ਪੀਂਦੀ ਹਾਂ, ਦੈਨ ਫਿਰ ਐਕਸਰਸਾਈਜ਼ ਜੋਗਿੰਗ ਹਲਕੀ ਫੁਲਕੀ, ਹਾਂਜੀ, ਦੈਨ ਫਿਰ ਘਰ ਆ ਕੇ ਥੋੜ੍ਹਾ ਕੁਛ ਖਾ ਪੀ ਲਈਦਾ, ਫਿਰ ਮੰਮਾ ਨਾਲ ਘਰ ਦੇ ਕੰਮਾਂ 'ਚ ਹੈਲਪ, ਫਿਰ ਔਨਲਾਈਨ ਕਲਾਸਿਸ, ਫਿਰ ਇੱਦਾਂ ਹੀ ਦਿਨ ਨਿਕਲ ਜਾਂਦਾ। ਅੱਛਾ, ਤੁਸੀਂ ਵੀ ਧਿਆਨ ਰੱਖਦੇ ਹੋ ਆਪਣੇ ਵਾਲਾਂ ਦਾ ਕਿ ਇਕੱਲਾ ਮੰਮਾ ਨੂੰ ਕ੍ਰੈਡਿਟ ਦਿੱਤਾ ਹੋਇਆ ਆ? ਜ਼ਿਆਦਾ ਮੰਮਾ, ਥੋੜ੍ਹਾ ਜਿਹਾ ਮੈਂ ਵੀ। ਜਿੱਦਾਂ ਥੋੜ੍ਹੇ ਜਿਹੇ 'ਚ ਕੀ ਕਰਦੇ ਹੋ ਤੁਸੀਂ? ਥੋੜ੍ਹੇ ਜਿਹੇ 'ਚ ਮੇਰਾ ਹੁੰਦਾ, ਮੈਂ ਟਾਈਮ 'ਤੇ ਪਾਣੀ ਪੂਣੀ ਪੀ ਲੈਂਦੀ ਹਾਂ, ਜਿੱਦਾਂ 7-8 ਗਲਾਸ ਪਾਣੀ ਆਪਾਂ ਨੂੰ ਲੈਣਾ ਚਾਹੀਦਾ ਅਤੇ ਢੱਕ ਕੇ ਰੱਖਣੇ ਇਹ 'ਚ ਬਸ। ਅੱਛਾ, ਵਾਟਰ ਇਨਟੇਕ ਦਾ ਵੀ ਕਾਰਨ ਮੰਨਦੇ ਹੋ ਲੰਬੇ ਵਾਲਾਂ? ਹਾਂਜੀ ਹਾਂਜੀ, 8-10 ਗਲਾਸ ਪੀਣੇ ਚਾਹੀਦੇ ਇੱਕ ਦਿਨ 'ਚ ਪਾਣੀ। ਸਕੂਲ ਜਾਂਦੇ ਸੀਗੇ ਜਿੱਦਾਂ, ਹੈ ਨਾ, ਬਹੁਤ ਹੋ ਜਾਂਦਾ, ਐਪਰੀਸ਼ੀਏਸ਼ਨ ਮਿਲ ਜਾਂਦੀ ਹੈ ਸਕੂਲ ਵੱਲੋਂ, ਕਦੇ ਨਹੀਂ ਐਪਰੀਸ਼ੀਏਸ਼ਨ ਮਿਲੀ ਵੀ ਇੰਨੇ ਲੰਬੇ ਕੇਸ ਨੇ ਤੁਸੀਂ ਰੱਖੇ ਹੋਏ ਨੇ? ਹਾਂਜੀ, ਸਕੂਲ ਦਾ ਮੇਰੇ ਦਾ ਬਹੁਤ ਯੋਗਦਾਨ ਆ, ਮੈਂ ਬਹੁਤ ਥੈਂਕਸ ਕਰਦੀ ਹਾਂ ਆਪਣੇ ਸਕੂਲ ਦਾ। ਨਨਕਾਣਾ ਸਾਹਿਬ ਰਾਮਪੁਰ ਪਿੰਡ, ਇਹ ਮੇਰਾ ਸਕੂਲ ਆ ਅਤੇ ਸਾਡੇ ਟੂਰਨਾਮੈਂਟ ਹੁੰਦਾ ਸੀ ਰਾਮਪੁਰ ਪਿੰਡ ਦੇ ਵਿੱਚ, ਅਤੇ ਸਾਡੇ ਸਕੂਲ ਦੇ ਟੀਚਰਸ ਲੈ ਕੇ ਜਾਂਦੇ ਸੀ ਸਾਨੂੰ ਕੰਪੀਟੀਸ਼ਨ ਦੇ ਵਿੱਚ, ਅਤੇ ਹੋਰ ਵੀ ਬੱਚੇ ਜਾਂਦੇ ਸੀਗੇ, ਅਤੇ ਉੱਥੋਂ ਮੈਂ 1st ਪ੍ਰਾਈਜ਼ ਜਿੱਤਿਆ ਹਰ ਸਾਲ। ਅੱਛਾ, ਹਰ ਸਾਲ ਜਿੱਤਦੇ ਹੋ? ਹਾਂਜੀ, 10-10ਵੀਂ ਵਾਰ ਜਿੱਤਿਆ ਪਿਛਲੇ ਸਾਲ ਮੈਂ। ਇੱਕ ਨਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ 'ਚ ਨਹੀਂ ਤੁਸੀਂ ਆਪਣੇ ਵਾਲਾਂ ਦਾ, ਮਤਲਬ ਤੁਹਾਡੀ ਇੰਨੇ ਲੰਬੇ ਵਾਲ ਨੇ ਨਾਮ ਲਿਖਵਾਉਣ ਦਾ ਸੋਚਿਆ ਹੋਵੇ? ਹਾਂਜੀ ਮੈਮ, ਮੈਂ ਅਪਲਾਈ ਕੀਤਾ ਹੋਇਆ, ਐਪਲੀਕੇਸ਼ਨ ਲਾਈ ਹੋਈ ਆ ਲੌਂਗੈਸਟ ਹੇਅਰ ਦੇ ਵਿੱਚ, ਟੀਨ ਏਜ ਦੇ ਵਿੱਚ, ਮੈਨੂੰ ਉਮੀਦ ਆ ਕਿ ਮੇਰਾ ਵੀ ਨਾਮ ਆ ਜੂਗਾ। ਹਾਂਜੀ, ਹੋਰ ਵੀ ਕੋਈ ਹੈਗਾ ਵੈਸੇ ਜੇ ਟੀਨ ਏਜ ਦੇ ਵਿੱਚ ਗੱਲ ਕਰੀਏ?
ਨਹੀਂ ਕਰੰਟ ਰਿਕਾਰਡ ਮੈਮ ਕੋਈ ਵੀ ਨਹੀਂ ਹੈਗਾ। ਹਾਂਜੀ ਆਪਾਂ ਨਾ ਐਡਜ਼ ਦੇਖਦੇ ਹਾਂ ਟੀਵੀ 'ਤੇ ਦੇਖਦੇ ਹਾਂ, ਐਡਜ਼ ਆਉਂਦੀਆਂ ਨੇ ਲੰਬੇ ਵਾਲ ਕਰਨ ਲਈ ਸ਼ੈਂਪੂ ਦੇ ਵਿੱਚ, ਜਿਹੜੀਆਂ ਮਤਲਬ ਵਿੱਚ ਕੁੜੀਆਂ ਲਿੱਤੀਆਂ ਹੁੰਦੀਆਂ ਨੇ, ਕੁਛ ਨਕਲੀ ਵਾਲ ਲਾਏ ਹੁੰਦੇ ਨੇ ਉਹਨਾਂ ਨੇ, ਹੈ ਨਾ। ਤੁਸੀਂ ਤੁਹਾਨੂੰ ਨਹੀਂ ਕਾਲ ਆਈ ਤੁਹਾਡੇ ਅਸਲੀ ਵਾਲ ਨੇ ਐਡ ਦੇ ਲਈ ਜਾਂ ਕੋਈ ਸ਼ੋਅ ਲਈ? ਨਹੀਂ ਮੈਮ ਹਲੇ ਤੱਕ ਤਾਂ ਨਹੀਂ ਆਈ, ਬਟ ਇੱਕ ਪੰਜਾਬੀ ਮੂਵੀ ਦਾ ਆਫਰ ਜ਼ਰੂਰ ਆਇਆ ਵਾ। ਹਾਂਜੀ ਅਤੇ ਉਹ ਕਹਿੰਦੇ ਤੁਹਾਡੇ ਵਾਲ ਬਹੁਤ ਵਧੀਆ ਨੇ, ਆਪਾਂ ਤੁਹਾਨੂੰ ਲੈਣਾ ਵਾ। ਕਦੇ ਤੁਸੀਂ ਤਾਂ ਨਹੀਂ ਰੋਕ ਟੋਕ ਕੀਤੀ? ਨਹੀਂ ਮੈਂ ਮੈਡਮ ਜਮਾ ਹੀ ਨਹੀਂ, ਕਦੇ ਵੀ ਨਹੀਂ। ਸ਼ੌਂਕ ਹੀ ਇੰਨੇ ਵਧੀਆ ਨੇ ਮੇਰੀ ਬੇਟੀ ਦੇ ਸਿਮਰਨਜੀਤ ਕੌਰ ਦੇ ਕਿ ਰੋਕ ਟੋਕ ਵਾਲੀ ਕੋਈ ਗੱਲ ਹੀ ਨਹੀਂ। ਮਾਣ ਮਹਿਸੂਸ ਹੁੰਦਾ ਹੋਊਗਾ ਜਿਵੇਂ ਬਹੁਤ ਲੋਕ ਚੱਲ ਕੇ ਆਉਂਦੇ ਨੇ, ਬਹੁਤ ਫੋਨ ਕਾਲਸ ਵੀ ਆਉਂਦੀਆਂ ਹੋਣੀਆਂ ਤੇਲ ਲਈ? ਜੀ ਹਾਂਜੀ ਬਹੁਤ ਜ਼ਿਆਦਾ ਫੋਨ ਮੇਰੀਆਂ ਭੈਣਾਂ ਦਾ, ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਵੀ ਉਹ ਇੰਨੀ ਐਕਸਾਈਟਡ ਨੇ ਅਤੇ ਆਪ ਘਰੇ ਤੇਲ ਤਿਆਰ ਕਰਨ ਜੀ। ਹਾਂਜੀ ਬਸ ਜੀ ਹਾਂਜੀ ਹਾਂਜੀ ਦੱਸ ਦਿੱਤਾ ਆਪਾਂ ਜੀ। ਅੱਛਾ ਕਈ ਇਹ ਵੀ ਕਹਿੰਦੇ ਨੇ ਆਂਟੀ ਵੀ ਵਾਲ ਅਸਲੀ ਨਹੀਂ ਹੈਗੇ, ਵੀ ਗਰੋਥ ਤੁਸੀਂ ਦੱਸ ਰਹੇ ਹੋ ਗਲਤ ਦੱਸ ਰਹੇ ਹੋ, ਫਲਾਣਾ ਢਮਕਾਣਾ, ਬਹੁਤ ਲੋਕ ਬੋਲ ਰਹੇ ਨੇ। ਹਾਂਜੀ ਹਾਂਜੀ ਪਹਿਲਾਂ ਕਮੈਂਟ ਦੇ ਵਿੱਚ ਮੇਰੇ ਵੀਰ ਬਹੁਤ ਪਰੇਸ਼ਾਨ ਹੋ ਗਏ ਸੀਗੇ ਬਹੁਤ ਜ਼ਿਆਦਾ, ਕਦੇ 5 ਫੁੱਟ ਦੀ ਕੁੜੀ 6 ਫੁੱਟ ਦੇ ਵਾਲ ਕਿੱਦਾਂ ਹੋ ਗਏ। ਆਪਾਂ ਮੇਜਰ ਕਰ ਚੁੱਕੇ ਹਾਂ ਜੀ ਅਤੇ ਉਹ ਦੇਖ ਸਕਦੇ ਨੇ ਮੇਰੇ ਵੀਰ, ਧਿਆਨ ਨਾਲ ਦੇਖਣ, ਮੇਰੀ ਰਿਕੁਐਸਟ ਆ ਉਹਨਾਂ ਨੂੰ, ਫਿਰ ਪਹਿਲਾਂ ਸੋਚਣ ਅਤੇ ਫਿਰ ਸਮਝ ਕੇ ਫਿਰ ਕੋਈ ਗੱਲ ਕਰਨ। ਅੱਛਾ ਇਹ ਵੀ ਕਿਹਾ ਜਾਂਦਾ ਵੀ ਤੇਲ ਸਾਰੀ ਰਾਤ ਲਾ ਕੇ ਰੱਖੋ ਤਾਂ ਵਾਲ ਲੰਬੇ ਹੁੰਦੇ ਨੇ, ਤੁਸੀਂ ਤੇਲ ਕਿੰਨਾ ਕੁ ਟਾਈਮ ਲਾਉਂਦੇ ਹੋ? ਜ਼ਿਆਦਾਤਰ ਮੈਮ 2-3 ਘੰਟੇ ਤੇਲ ਲਾਉਂਦੀ ਹਾਂ, ਕਈ ਵਾਰ ਹੋ ਜਾਂਦਾ ਰਾਤ ਨੂੰ ਵੀ ਲਾ ਲਈਦਾ। ਰਾਤ ਨੂੰ ਲਾ ਕੇ ਸੌ ਜਾਂਦੇ ਹੋ, ਸੌਣ ਲੱਗੇ ਦਿੱਕਤ ਨਹੀਂ ਆਉਂਦੀ ਵਾਲਾਂ ਦੀ, ਮਤਲਬ ਕਿੱਦਾਂ ਹੈਂਡਲ ਕਰਦੇ ਹੋ? ਨਹੀਂ ਨਹੀਂ ਮੈਮ 2 ਗੁੱਤਾਂ ਹੀ ਹੁੰਦੀਆਂ ਨੇ ਮੇਰੇ ਹਰ ਟਾਈਮ। ਹਾਂਜੀ ਅੱਜ ਹੀ ਵਾਲ ਖੋਲ੍ਹੇ ਨੇ ਫਿਰ ਤੁਸੀਂ? ਹਾਂਜੀ ਜਦੋਂ ਵੀ ਇੰਟਰਵਿਊ ਹੁੰਦਾ ਉਦੋਂ ਹੀ ਖੋਲ੍ਹਦੀ ਹਾਂ। ਹਾਂਜੀ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਦੇਖ ਰਹੇ ਲੋਕ ਨੇ, ਇੱਕ ਮਾਂ ਦਾ ਹੱਥ ਬਹੁਤ ਵੱਡਾ ਇਹਦੇ ਵਿੱਚ? ਹਾਂਜੀ ਪਹਿਲਾਂ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ, ਧੀ ਦੇ ਪੁੱਤ ਦੇ ਵਿੱਚ ਕੋਈ ਫਰਕ ਨਾ ਸਮਝੋ, ਇਹ ਕਦੇ ਨਹੀਂ ਸਮਝਣਾ ਹੈਗਾ ਆਉਣ ਵਾਲੀਆਂ। ਮੈਂ ਤਾਂ ਵੈਸੇ ਹੁਣ ਵੀ ਕਹਿੰਦੇ ਨੇ ਲੈ ਧੀ ਅਤੇ ਪੁੱਤ, ਧੀ ਜਦੋਂ ਕਹਿੰਦੇ ਪੈਦਾ ਹੋਈ ਆ ਤਾਂ ਰੋਂਦੇ ਨੇ, ਮੈਂ ਇਹ ਚੀਜ਼ ਨੂੰ ਬਹੁਤ ਗਲਤ ਸਮਝਦੀ ਹਾਂ। ਦੇਖੋ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ ਇਹਨਾਂ ਨੂੰ। ਅਤੇ ਤੁਸੀਂ ਕੀ ਦੇਖ ਰਹੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ? ਬਹੁਤ ਕੁੜੀਆਂ ਤੁਹਾਨੂੰ ਦੇਖ ਕੇ ਇੰਪ੍ਰੈਸ ਹੁੰਦੀਆਂ ਹੋਣਗੀਆਂ, ਇੱਕ ਰੋਲ ਮਾਡਲ ਬਣ ਗਏ ਹੋਣਗੇ ਕਾਫੀ ਕੁੜੀਆਂ ਲਈ ਵੀ ਲੰਬੇ ਵਾਲਾਂ ਵਾਲੀ, ਕੀ ਕਹਿਣਾ ਚਾਹੋਗੇ? ਬਸ ਕੇਅਰ ਕਰੋ, ਢੱਕ ਕੇ ਰੱਖੋ, ਇਹੀ ਆ। ਹਾਂਜੀ ਮਿੱਟੀ ਤੋਂ ਬਚਾਓ, ਡਸਟ ਤੋਂ, ਬਸ। ਗੱਲਬਾਤ ਕੀਤੀ ਹੈ, ਬਹੁਤ ਹੀ ਸੋਹਣੇ ਕੇਸ ਨੇ ਜਿਹੜੇ ਸਾਂਭੇ ਹੋਏ ਨੇ ਸਿਮਰਨ ਨੇ। ਸਮੇਂ ਸਮੇਂ ਸਿਰ ਤੁਹਾਨੂੰ ਇੱਦਾਂ ਦੀਆਂ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮੈਨੂੰ ਹਿਮਨਪ੍ਰੀਤ ਕੌਰ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।